you are third or fourth generation, what है? Because I want to know that केड़ी generation तीसरी या चौथी पीढ़ी जाके उत्थे दोबारा तो पीछे देख रही है मुड़ के पंजाब नू अपने मैं जानना जरूर चाहांगी क्योंकि मैंने लगता शायद तुसी तीसरी या चौथी you are third or fourth generation maybe. So the grandfather I see 1906 which Baba Ji Gyan Singh, my father 1959 है ना, फिर मैं born हुई सी 1971 ਦੇ ਵਿੱਚ. So my 50th year was last year, so reflection the time ਸੀ ਮੇਰੇ ਲਈ. I'm giving something back, but it's been a beautiful journey. ਗਏ ਸੀ ਸਾਡੇ ਆਪਣੇ ਪਿੰਡ ਨੂੰ ਜੰਡਿਆਲਾ, ਅਸੀਂ ਗਏ ਸੀ ਦੋਸਾਂਝ ਕਲਨ, ਅਸੀਂ ਨਾਨਕੇ ਗਏ ਸੀ, and it has been a very emotional journey. ਤੁਹਾਡੇ ਬੱਚੇ ਕਿੰਨਾ ਕਨੈਕਟ ਕਰਦੇ ਪੰਜਾਬ ਨਾਲ ਜਾਂ ਤੁਸੀਂ ਉਹਨਾਂ ਨੂੰ ਕਿੰਨਾ ਪਰਸਿਊ ਕੀਤਾ ਇਹਦੇ ਵੱਲ? They have to listen to the stories है ना, तो फिर इंस्पायर्ड हो जाते हैं. स्पैशली कहते हैं ਜਦੋਂ ਅਸੀਂ ਸਕੂਲ ਜਾਂਦੇ ਸਾਨੂੰ ਸਿਖਾਉਂਦੇ ਨਹੀਂ ਆਪਣੇ ਪੰਜਾਬੀ ਹਿਸਟਰੀ है ना, it's usually white Canada perspective. ਸੋ ਤੁਸੀਂ ਤੇ ਪੰਜਾਬ ਚ ਆਏ ਹੋ ਤੇ ਤੁਹਾਨੂੰ ਪੰਜਾਬੀ ਦੇ ਨਾਲ ਕਿੰਨਾ ਕੁ ਪਿਆਰ ਹੈਗਾ ਤੇ ਦੂਜੀ ਗੱਲ ਤੇ ਤੁਹਾਨੂੰ ਉੱਥੇ ਮਤਲਬ ਕਿ ਜਿਹੜਾ ਹੈਗਾ ਓਰੀਐਂਟੇਸ਼ਨ ਕਿੰਨੀ ਕੁ ਹੁੰਦੀ ਹੈ, ਕਿੰਨੀ ਕੁ ਖਿੱਚ ਹੁੰਦੀ ਹੈ ਤੇ ਇਹਨਾਂ ਚੋਂ ਜਦੋਂ ਮੂਵੀਜ਼ ਬਣਾਈਆਂ ਤੁਸੀਂ ਇਹਨਾਂ ਸਾਰੀਆਂ ਜਿਹੜਾ ਪੰਜਾਬੀ ਕਲਚਰ, ਪੰਜਾਬੀ ਭਾਸ਼ਾ ਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਕਿੰਨਾ ਧਿਆਨ ਰੱਖਿਆ? ਸਾਡੀ ਲੈਂਗੁਏਜ, ਸਾਡੀ ਹੈਰੀਟੇਜ, ਸਾਡੀ ਕਲਚਰ is getting forgotten ਹੈ ਨਾ, ਇੱਥੇ ਇੰਡੀਆ ਦੇ ਵਿੱਚ ਨਾਲੇ ਕੈਨੇਡਾ ਦੇ ਵਿੱਚ ਵੀ ਹੈ ਨਾ. ਸੋ it is time sharing the culture, preserving the culture. ਗੋਲਡਨ ਟੈਂਪਲ ਕੱਲ ਗਈ ਸੀ ਅੰਮ੍ਰਿਤਸਰ ਤਾਂ ਮੈਂ ਆਪਣੀ ਬੁੱਕਸ ਡੋਨੇਸ਼ਨ ਕੀਤੀ ਸੀ ਉੱਥੇ ਲਾਇਬ੍ਰੇਰੀ ਦੇ ਵਿੱਚ ਹੈ ਨਾ, ਤਾਂ ਸੱਚੀ ਮੇਰੇ ਲਈ ਇਮੋਸ਼ਨਲ ਜਰਨੀ ਸੀ, ਸਪਿਰਿਚੁਅਲ ਜਰਨੀ. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ, ਜਿਹੜਾ ਇੱਕ ਸਿੱਖ ਲੈਂਸ ਵੱਲੋਂ ਇੱਕ ਜਿਹੜੇ ਇੱਥੇ ਡਾਕੂਮੈਂਟਰੀਜ਼ ਡਿਸਪਲੇ ਕੀਤੀਆਂ ਜਾਣੀਆਂ ਡੈਕੋਰ ਥੀਏਟਰ 'ਚ ਇੱਕ ਫੈਸਟੀਵਲ ਹੋਣ ਜਾ ਰਿਹਾ 2023 ਦਾ. ਉਹਦੇ ਕੋ ਪ੍ਰੋਡਿਊਸਰ ਨੇ ਇੱਕ ਮੂਵੀ ਦਾ ਨਾਮ ਹੈ ਹਿਡਨ ਸਟੋਰੀਜ਼ ਦਾ ਸਿੱਖ ਮਾਈਗ੍ਰੇਸ਼ਨ ਪਾਥ ਟੂ ਕੈਨੇਡਾ. ਸਿੱਖ ਮਾਈਗ੍ਰੇਸ਼ਨ ਪਾਥ ਟੂ ਕੈਨੇਡਾ ਬੜਾ ਇੰਟਰਸਟਿੰਗ ਜਿਹਾ ਟਾਈਟਲ ਹੈ. ਡੈਫੀਨੇਟਲੀ ਅਸੀਂ ਸੋਚ ਸਕਦੇ ਹਾਂ ਕਿ ਇਹ ਜਿਹੜੀ ਹੈਗੀ ਹੈ ਸਾਡੇ ਨਾਲ ਕਿਰਨ ਦੋਸਾਂਝ ਨੇ ਕੋ ਪ੍ਰੋਡਿਊਸਰ ਨੇ ਇਸ ਮੂਵੀ ਦੇ, ਕਿਰਨ ਦੋਸਾਂਝ. ਉਹਨਾਂ ਦੇ ਨਾਲ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਟਾਈਟਲ ਹੀ ਹੈ ਉਹ ਹੀ ਸ਼ਾਇਦ ਦੱਸਦਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੋਂ ਜਦੋਂ ਲੋਕ ਉਸ ਟਾਈਮ ਤੇ ਗਏ ਹੋਣਗੇ ਤੇ ਹਾਂ ਤੇ ਉਹ ਕਿਵੇਂ ਕਿਸ ਤਰੀਕੇ ਦੇ ਨਾਲ ਉਹ ਗਏ ਹੋਣਗੇ ਤੇ ਉੱਥੇ ਕਿੱਦਾਂ ਬਸੇ ਹੋਣਗੇ. ਮੈਨੂੰ ਲੱਗਦਾ ਕਿ ਸ਼ਾਇਦ ਐਵੇਂ ਦੀ ਹੋਏਗੀ. ਕੋ ਪ੍ਰੋਡਿਊਸਰ ਨੇ ਗੱਲਬਾਤ ਕਰਦੇ ਆ. ਕਿਰਨ ਜੀ, ਤੁਹਾਡਾ ਸਵਾਗਤ ਹੈ. ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ. ਕੈਨੇਡਾ ਤੋਂ ਆਏ ਨੇ, ਪਤਾ ਲੱਗ ਰਿਹਾ ਨਾ, ਕੈਨੇਡਾ ਤੋਂ ਆਏ ਨੇ, ਇਹਨਾਂ ਦੀ ਐਕਸੈਂਟ ਤੋਂ ਪਤਾ ਲੱਗ ਰਿਹਾ ਕਿ ਕੈਨੇਡਾ ਤੋਂ ਆਏ ਨੇ. ਓਕੇ, ਤੇ ਮੈਂ ਪੁੱਛਣਾ ਚਾਹੁੰਦੀ ਸੀ ਕਿ ਆ ਜਿਹੜੀ ਹੈਗੀ ਹੈ ਤੁਸੀਂ ਇਹਦੇ ਨਾਲ ਕੋ ਪ੍ਰੋਡਿਊਸ ਕੀਤਾ ਹੈ, ਇਹਦਾ ਕੀ ਸਟੋਰੀ ਲਾਈਨ ਕੀ ਹੈਗੀ ਹੈ ਔਰ ਐਕਚੁਅਲ ਦੇ ਵਿੱਚ ਫਿਲਮ 'ਚ ਹੈ ਕਿ ਔਰ ਕਿੰਨਾ ਮਿੰਟ ਦੀ ਹੈ, ਕਿੰਨੀ ਟੈਨਿਓਰ ਕਿੰਨੇ ਦਾ? ਹਾਂਜੀ, ਆਹ ਫਿਲਮ ਕੋ ਪ੍ਰੋਡਿਊਸ ਕੀਤੀ ਹੈ ਸਿੱਖ ਲੈਂਸ ਦੇ ਨਾਲ, ਬਿੱਕੀ ਸਿੰਘ ਜੀ ਦੀ ਸਪੋਰਟ ਦੇ ਨਾਲ. the film is 30 minutes long ਹੈ ਨਾ. ਤਾਂ ਇੰਟਰਵਿਊਜ਼ ਕੀਤੇ ਜਿਹੜੇ ਪਹਿਲਾਂ ਦੇ ਆਏ ਕੈਨੇਡਾ ਨੂੰ ਪੰਜਾਬ ਤੋਂ to British Columbia ਹੈ ਨਾ, at the turn of the century in the early 1900s. ਤਾਂ ਉਹਨਾਂ ਦੀ ਕਾਫੀ ਸਟਰਗਲ ਸੀਗੀ ਹੈ ਨਾ. they came to a country ਉਸ ਟਾਈਮ ਵਿੱਚ ਮੰਗਦੇ ਨਹੀਂ ਸੀਗੇ ਪੰਜਾਬੀ ਪੀਪਲ, ਜਾਪਾਨੀਜ਼ ਪੀਪਲ, ਚਾਈਨੀਜ਼ ਪੀਪਲ, ਬਟ ਉਹਨਾਂ ਨੂੰ ਲੋੜ ਸੀ ਬਿਕਾਜ਼ ਉਹਨਾਂ ਨੂੰ ਲੇਬਰ ਚਾਹੀਦੀ ਸੀਗੀ. ਸੋ ਸਾਡੇ ਪਹਿਲਾਂ primarily men ਹੈ ਨਾ went for those jobs. ਤਾਂ ਉਹਨਾਂ ਲਈ racial discrimination, injustice both face ਕੀਤੀ ਸੀਗੀ. ਉਹਨਾਂ ਨੇ they had to remove their turbans, beards. ਉਹਨਾਂ ਦੀ ਆਪਣੀ ਸਿੱਖ faith ਦੀ signs ਹੈ ਨਾ, ਸਿੰਬਲਸ ਲਾਉਣੇ ਪਏ ਸੀਗੇ to get jobs, to get housing, to get shelter ਹੈ ਨਾ. ਨਾਲੇ ਉਹਨਾਂ ਨੇ ਫੈਮਿਲੀ ਸੈਪਰੇਸ਼ਨ ਕਾਫੀ ਸੀਗੀ for at least 10-15 years because ਨਾਲੇ ਬੱਚੇ ਤਾਂ ਵਾਈਵਸ ਨੂੰ ਨਹੀਂ ਸੀ ਬਣਨ ਦਿੰਦੇ ਹੈ ਨਾ, ਉਹਨਾਂ ਨੇ ਕੋਈ ਲੋੜ ਨਹੀਂ ਸੀਗੀ, ਰਾਈਟ. ਸੋ 1929 finally women and children ਉਹ ਜੁਆਇਨ ਕਰਦੇ ਸੀ ਆਪਣੇ ਲੇਬਰ ਹਸਬੈਂਡਸ ਨੂੰ. ਸੋ ਮੇਰੀ ਬੁੱਕ ਹੈ ਨਾ ਐਂਡ ਫਿਲਮ follows the history of ਜਿਹੜੇ ਪਹਿਲਾਂ ਦੇ ਆਏ ਉਹਨਾਂ ਨੇ path ਸਾਡੇ ਲਈ carve ਕੀਤੀ, right. Now 110-15 years later ਹੈ ਨਾ, ਅਸੀਂ we can take any job, sit at any table. I can be here speaking and sharing their stories. It's very, very meaningful to bring the Sikh migration path stories back to India where these stories originated. ਇਹਦੇ 'ਚ ਜਿਹੜੇ ਕਰੈਕਟਰਸ ਨੇ
ਉਹ ਕਿਵੇਂ ਮੂਵ ਕਰਦੇ ਆ, ਸਟੋਰੀ ਲਾਈਨ ਐਗਜ਼ੈਕਟਲੀ ਕੀ ਹੈਗੀ ਹੈ, ਤੇ ਤੁਸੀਂ ਐਜ਼ ਅ ਕੋ ਪ੍ਰੋਡਿਊਸਰ, ਹੂ ਇਜ਼ ਦ ਪ੍ਰੋਡਿਊਸਰ ਐਂਡ ਹੂ ਇਜ਼ ਦ ਆਥਰ, ਐਂਡ ਐਜ਼ ਅ ਕੋ ਪ੍ਰੋਡਿਊਸਰ ਤੁਸੀਂ ਤੁਹਾਡਾ ਰੋਲ ਕੀ ਸੀ ਇਹਦੇ 'ਚ? ਹਾਂਜੀ, so I'm the author of a book called Untold Stories, the South Asian Pioneer Experience in BC. ਉਹ 2020 ਵਿੱਚ ਉਹ book ਆਈ ਸੀ. Biki Singh ji saw that book, saw value, ਹੈ ਨਾ, and saw that I was doing this as my mint, it's my volunteer work, it's not my job, ਹੈ ਨਾ. I have a daytime job, but this is the mint is coming through me, right? It's coming, my ancestors' stories are coming through me. Then the idea for Hidden Histories, the film came because we wanted to document the voices of our elders. They are now 80 years old, 90 years old. They are the living libraries. They are the living libraries of our generation. We have to listen. So I sat down and I listened to their stories. I wrote them. They actually were alive then. They remember the experience of migrating. Some of them were born in Canada in 1930, like my father-in-law, Kiran Dosanjh. So he remembers being one of the first Punjabi boys to go to school in Canada. So these stories are rare, the precious, the dasna chaidiyan. We need to remember them. We need to learn from them. So ਹੁਣ ਮੈਂ book the film ਹੈ ਨਾ schools ਨੂੰ ਜਾਂਦੀ ਹਾਂ ਤੇ ਮੈਂ ਉੱਥੇ speech ਦਿੰਦੀ ਹਾਂ, ਮੈਂ share ਕਰਦੀ ਬੱਚੇ ਦੇ ਨਾਲ, young children, and they will now learn ਕਿੱਦਾਂ it wasn't easy ਜਿੱਥੇ ਅਸੀਂ ਹੁਣ ਪਹੁੰਚੇ ਹਾਂ. It was not without struggle. ਅਸੀਂ ਉਹਨਾਂ ਦੇ backs ਤੇ high ਜਾਂਦੇ ਹਾਂ, we're on their shoulders. ਪੰਜਾਬ ਨਾਲ ਕਿੰਨਾ ਕੁ ਕਨੈਕਸ਼ਨ ਹੈ ਤੁਹਾਡਾ? ਪੰਜਾਬ ਦੇ ਨਾਲ ਕਨੈਕਸ਼ਨ, ਆਈ ਮੀਨ ਟੂ ਸੇ ਕਿ ਪੰਜਾਬ ਦੇ ਬਾਰੇ 'ਚ ਉੱਥੇ ਬੈਠੇ ਤੁਸੀਂ ਕਿੰਨਾ ਕੁ ਜਾਣਦੇ? ਵਾਟ ਐਕਚੁਅਲੀ ਯੂ ਨੋ ਅਬਾਊਟ ਪੰਜਾਬ ਵੈਨ ਯੂ ਆਰ ਸਿਟਿੰਗ ਦੇਅਰ? ਦ ਰੀਜ਼ਨ ਵਨ ਥਿੰਗ, ਅੰਗਰੇਜ਼ੀ 'ਚ ਬੋਲ ਕੇ ਮੈਂ ਤੁਹਾਨੂੰ ਕੁਐਸਚਨ ਕਰ ਰਹੀ ਹਾਂ, ਪੰਜਾਬੀ 'ਚ ਵਾਪਸ ਆਵਾਂਗੀ. ਉਹਦਾ ਕਾਰਨ ਹੈ ਕਿ ਸੈਕਿੰਡ, ਬਿਕਾਜ਼ ਹੇਅਰ ਇਨ ਪੰਜਾਬ ਵੀ ਗਾਇਜ਼ ਆਰ ਜਸਟ ਸਟ੍ਰੈਸਿੰਗ ਮੋਰ ਐਂਡ ਮੋਰ ਔਨ ਸਪੀਕਿੰਗ ਪੰਜਾਬੀ, writing Punjabi. Even our chief minister is saying you have to really be, change your boards on the public places or the government places, and you will have to replace them in Punjabi if it is written in English. So ਤੁਸੀਂ ਤੇ ਪੰਜਾਬ 'ਚ ਆਏ ਹੋ ਤੇ ਤੁਹਾਨੂੰ ਪੰਜਾਬੀ ਦੇ ਨਾਲ ਕਿੰਨਾ ਕੁ ਪਿਆਰ ਹੈਗਾ? ਤੇ ਦੂਜੀ ਗੱਲ, ਤੇ ਤੁਹਾਨੂੰ ਉੱਥੇ ਮਤਲਬ ਕਿ ਜਿਹੜਾ ਹੈਗਾ ਓਰੀਐਂਟੇਸ਼ਨ ਕਿੰਨੀ ਕੁ ਹੁੰਦੀ ਹੈ, ਕਿੰਨੀ ਕੁ ਖਿੱਚ ਹੁੰਦੀ ਹੈ? ਤੇ ਇਹਨਾਂ 'ਚੋਂ ਜਦੋਂ ਮੂਵੀਜ਼ ਬਣਾਈਆਂ ਤੁਸੀਂ ਇਹਨਾਂ ਸਾਰੀਆਂ ਜਿਹੜਾ ਪੰਜਾਬੀ ਕਲਚਰ, ਪੰਜਾਬੀ ਭਾਸ਼ਾ ਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਕਿੰਨਾ ਧਿਆਨ ਰੱਖਿਆ ਸੀਗਾ? ਕਿਉਂਕਿ ਮੈਨੂੰ ਲੱਗਦਾ ਕਿ ਤੁਸੀਂ ਉੱਥੇ ਦੇ ਬੌਰਨ ਹੈਗੇ ਹੋ ਤੇ ਡੈਫੀਨੇਟਲੀ ਉਸ ਕਲਚਰ 'ਚ ਪੂਰੀ ਤਰੀਕੇ ਨਾਲ ਹੈਗੇ ਹੋ ਐਨਰੋਸਡ, ਤੇ ਡੈਫੀਨੇਟਲੀ ਤੁਹਾਡੇ 'ਚ ਥੋੜਾ ਜਿਹਾ ਉਹ ਸਲੈਂਗ ਮਤਲਬ ਉੱਥੋਂ ਦੀ ਡਾਇਲੈਕਟ ਹੈਗਾ. ਮੈਂ ਹੈ ਨਾ born and raised in Canada ਹੈਗੀ ਹਾਂ, ਹੈ ਨਾ, but my roots Punjab, my heart and soul, my DNA is in Punjab. Punjab has been calling me, है ना. This work is so important because study language, study heritage, study culture is getting forgotten, है ना, ਇੱਥੇ ਇੰਡੀਆ ਦੇ ਵਿੱਚ ਨਾਲੇ ਕੈਨੇਡਾ ਦੇ ਵਿੱਚ ਵੀ, ਹੈ ਨਾ. So it is time sharing the culture, preserving the culture. ਸਾਡੀ roots will live on, ਹੈ ਨਾ. ਸਾਡਾ ਟਾਈਮ ਇੱਥੇ ਸ਼ੋਰਟ ਆ, right? Golden Temple ਕੱਲ ਗਈ ਸੀ ਅੰਮ੍ਰਿਤਸਰ, ਤਾਂ ਮੈਂ ਆਪਣੀ ਬੁੱਕਸ ਡੋਨੇਸ਼ਨ ਕੀਤੀ ਸੀ ਉੱਥੇ ਲਾਇਬ੍ਰੇਰੀ ਦੇ ਵਿੱਚ, ਹੈ ਨਾ. ਤਾਂ ਸੱਚੀ ਮੇਰੇ ਲਈ ਇਮੋਸ਼ਨਲ ਜਰਨੀ ਸੀ, ਸਪਿਰਿਚੁਅਲ ਜਰਨੀ, that I'm just a girl, ਹੈ ਨਾ, from Canada. ਮੈਂ ਗਿਫਟ ਦਿੱਤੀ ਹੋਇਆ ਮਿਹਨਤ, ਹੈ ਨਾ, not just mine, but ਮਿਹਨਤ ਜਿਹੜੇ ਸਾਰੇ ਸਾਡੇ pioneer ancestors ਨੇ ਕੀਤੀ ਹੋਈ ਆ for me to come here and give this gift. And ਉਹਨਾਂ ਦੀ ਸਟੋਰੀਜ਼ ਚੇਤਾ ਨਹੀਂ ਭੁਲਾਇਆ. ਸਾਰੇ ਫੀਲ ਕਰਦੇ ਜਿਹੜੇ ਇੱਥੋਂ ਦੇ ਕੈਨੇਡਾ ਨੂੰ ਚੱਲ ਗਏ, ਅਮਰੀਕਾ ਨੂੰ ਚੱਲ ਗਏ, ਇੰਗਲੈਂਡ ਨੂੰ ਚੱਲ ਗਏ, ਪਰ ਉਹਨਾਂ ਨੇ ਚੇਤਾ ਪਿੱਛੇ ਨਹੀਂ ਦੇਖਿਆ, ਹੈ ਨਾ. So part of me coming here is to look back. Not just look back, but let's look forward. What are we learning from these experiences? Are you second generation, third generation, or fourth generation after your father? Once your father went there, you are third or fourth generation. What? Because I want to know that ਕਿਹੜੀ generation, ਤੀਸਰੀ ਜਾਂ ਚੌਥੀ ਪੀੜ੍ਹੀ ਜਾ ਕੇ ਉੱਥੇ ਦੁਬਾਰਾ ਤੋਂ ਪਿੱਛੇ ਦੇਖ ਰਹੀ ਹੈ, ਮੁੜ ਕੇ ਪੰਜਾਬ ਨੂੰ ਆਪਣੇ, ਮੈਂ ਜਾਣਨਾ ਜ਼ਰੂਰ ਚਾਹਾਂਗੀ, ਕਿਉਂਕਿ ਮੈਨੂੰ ਲੱਗਦਾ ਸ਼ਾਇਦ ਤੁਸੀਂ ਤੀਸਰੀ ਜਾਂ ਚੌਥੀ, you are third or fourth generation maybe. ਸਾਡੇ grandfather ਆਏ ਸੀ 1906 ਵਿੱਚ, ਬਾਬਾ ਜੀ ਗਿਆਨ ਸਿੰਘ. My father 1959, ਹੈ ਨਾ. ਫਿਰ ਮੈਂ born ਹੋਈ ਸੀ 1971 ਦੇ ਵਿੱਚ. So my 50th year was last year. So reflection the time ਸੀ ਮੇਰੇ ਲਈ, ਹੈ ਨਾ. ਕਿੰਨਾ ਮੈਨੂੰ opportunity ਮਿਲਿਆ, ਮੇਰੇ ਬੱਚੇ ਦੇ opportunity ਮਿਲਿਆ ਕਾਤੇ. ਮੇਰੇ parents ਨੂੰ farm workers ਸੀਗੇ, ਮੇਰੇ parents mill worker, fish cannery worker, ਹੈ ਨਾ. So ਸਾਡੀ life privileged ਆ, ਹੈ ਨਾ. So through this work, ਮੇਰੇ ਦਿਲ ਵਿੱਚੋਂ I'm giving something back. But it's been a beautiful journey.
but coming back here to India, coming back to Punjab has been the greatest blessing of all. And to go back, ਅਸੀਂ ਹੈ ਨਾ ਗਏ ਸੀ ਸਾਡੇ ਆਪਣੇ ਪਿੰਡ ਨੂੰ ਜੰਡਿਆਲਾ, ਅਸੀਂ ਗਏ ਸੀ ਦੋਸਾਂਝ ਕਲਨ, ਅਸੀਂ ਨਾਨਕੇ ਗਏ ਸੀ, and it has been a very emotional journey to do this. And even though I'm Canadian, I am a proud Punjabi, I'm a proud Indian, I'm a proud Canadian, I'm proud of all of those parts of my life. I can just see those emotions in your eyes, and your eyes are a little wet. I can understand that. I understand. Oh my God, that's really good. But one thing I want to know कि बार-बार बहुत सारे जहाज पर के already ਜਿਹੜੇ ਨੇ ਇੱਥੋਂ ਲੋਕ migrate ਹਜੇ ਵੀ ਕਰ ਰਹੇ, ਲਗਾਤਾਰ ਕਰ ਰਹੇ ਨੇ. Definitely ਪਹਿਲੇ ਵੀ ਜਦੋਂ ਲੋਕ migrate ਹੋਏ ਸੀਗੇ ਉਹਦੇ ਕਈ ਰੀਜ਼ਨ ਸੀਗੇ. ਇੱਕ ਤਾਂ ਬਲੈਕ ਡੇਜ਼ ਸੀਗੇ, ਉਸ ਤੋਂ ਕਈ ਲੋਕ ਗਏ ਸੀਗੇ ਉਸ ਟਾਈਮ ਤੇ. ਉਸ ਤੋਂ ਪਹਿਲੇ ਕਈ ਲੋਕ ਜਿਹੜੇ ਗਏ ਸੀਗੇ ਡੈਫੀਨੇਟਲੀ ਉਹ ਉੱਥੇ ਸੈਟਲ ਹੋਣ ਲਈ ਮੀਨਸ ਕਿ ਰੋਟੀ ਦੇ ਲਈ, for bread earning. They went for the bread earning and for the good lifestyle of their families or their generations and all to come. ਤੇ ਉਹਦੇ ਵਿੱਚ ਜਦੋਂ ਸਾਰਾ ਕੁਝ ਹੋਇਆ ਤੇ ਤੁਸੀਂ ਜਦੋਂ ਹੁਣ ਉੱਥੇ ਆਲਰੇਡੀ ਸੈਟਲਡ ਹੋ ਗਏ ਹੋ, ਸਾਰਾ ਕੁਝ ਹੋ ਗਿਆ, ਤੁਸੀਂ ਹੁਣ ਹਜੇ ਵੀ ਦੇਖਦੇ ਹੋ ਲੋਕਾਂ ਨੂੰ ਉੱਧਰ ਜਾਂਦੇ ਹੋਏ, ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ? ਪੰਜਾਬ ਤਾਂ ਇੱਥੇ ਬੈਠ ਕੇ ਤਾਂ ਅਸੀਂ ਬਾਰ-ਬਾਰ ਇਹੀ ਗੱਲਾਂ ਡਿਸਕਸ਼ਨਸ 'ਚ ਵੀ ਆਉਂਦੀਆਂ ਨੇ, ਡਿਬੇਟਸ 'ਚ ਵੀ ਆਉਂਦੀਆਂ ਨੇ ਕਿ ਪੰਜਾਬ ਲਗਾਤਾਰ ਖਾਲੀ ਹੋ ਰਿਹਾ. ਹਾਂਜੀ, it's ਦਿਲ ਦੁਖਦਾ ਹੈ hearing of the stories about Punjab and a lot of the struggle that is still happening here, ਹੈ ਨਾ. And I think that ਜਿਹੜੇ ਨੂੰ like ਸਾਡੇ ਵਾਲੇ ਜਿਹੜੇ opportunity ਮਿਲੀ ਹੋਇਆ ਕੁਛ ਦੇਣਾ ਚਾਹੀਦਾ ਹੈ, ਹੈ ਨਾ, ਸਾਡੇ ਹੋਮਲੈਂਡ ਨੂੰ, ਸਾਡੇ ancestral roots, ਜਿਹੜੇ ਬੱਚੇ ਇੱਥੇ ਆ, ਹੈ ਨਾ, ਨੀਡ ਵੀ ਇੱਥੇ ਜ਼ਿਆਦਾ ਆ. And I think ਚੇਤਾ ਭੁੱਲ ਗਿਆ a little bit, ਹੈ ਨਾ, ਸਾਰੇ successful ਹੋ ਗਏ in these new countries. So that is a big common thread for me to come back here. I'm seeing it with my own eyes. The JSC contribution kar sakde ithe, help the schools here, help the local communities, whether it's with education, whether it's with funding. We need to make sure Punjab also rises, that we don't forget our ancestral homeland. What about your kids? You said that you are mother also. ਤੁਸੀਂ ਮਾਂ ਵੀ ਹੋ. ਤੁਹਾਡੇ ਬੱਚੇ ਨੇ, ਉਹ ਜਿਹੜੇ ਨੇ ਬੱਚੇ ਤੁਹਾਡੇ ਕਨੈਕਟ ਕਰਦੇ ਆ ਪੰਜਾਬ ਦੇ ਨਾਲ ਆਪਣੇ ਆਪ ਨੂੰ, ਜਾਂ ਤੁਸੀਂ ਉਹਨਾਂ ਨੂੰ, ਕਿਉਂਕਿ ਤੁਸੀਂ ਆਲਰੇਡੀ 4th ਜਨਰੇਸ਼ਨ ਹੈਗੇ ਹੋ, ਜਿੱਦਾਂ ਫਸਟ ਜਨਰੇਸ਼ਨ ਗਈ ਉਹਨਾਂ ਨੂੰ ਪਿੱਛੇ ਦੀ ਤਾਂਘ ਜ਼ਿਆਦਾ ਸੀ, ਉਹਨਾਂ ਦੀ ਫੈਮਲੀਜ਼ ਨਹੀਂ ਲੈ ਕੇ ਜਾ ਸਕੇ ਸੀ, ਵਾਈਫਸ ਨਹੀਂ ਸੀ, ਬੱਚੇ ਨਹੀਂ ਨਾਲ ਜਾ ਸਕੇ ਸੀ. ਸੈਕਿੰਡ ਵਾਲੇ ਜਿਹੜੇ ਸੀ ਉਹ ਫੈਮਲੀ ਬੱਚੇ ਉੱਤੇ ਹੋ ਗਏ, ਥੋੜ੍ਹੇ ਸੈਟਲ ਹੋ ਗਏ, ਫਿਰ ਵੀ ਪਿੱਛੇ ਦੀ ਤਾਂਘ ਬਹੁਤ ਸੀ, ਅਟਰੈਕਸ਼ਨ ਸੀ, ਪਿੱਛੇ ਤੋਂ ਮੁੜ ਜਿਹੜਾ ਸੀਗਾ ਚੇਤਾ ਮੁੜਦਾ ਸੀਗਾ ਉਹਨਾਂ ਦਾ. ਤੀਸਰੀ ਜਨਰੇਸ਼ਨ 'ਚ ਥੋੜ੍ਹਾ ਹੋਰ ਘੱਟ ਹੋਏਗਾ, ਫਿਰ ਉੱਥੇ ਕੈਨੇਡੀਅਨ ਹੁੰਦੇ ਗਏ, ਤੁਸੀਂ ਉੱਥੋਂ ਪੂਰੀ ਤਰੀਕੇ ਨਾਲ ਕੈਨੇਡਾ ਦੇ ਵਾਸੀ ਹੋ ਗਏ. ਉਹਦੇ ਬਾਅਦ ਡੈਫੀਨੇਟਲੀ ਉਹ ਅੱਗੇ ਚਲੇ ਜਾਂਦਾ ਹੈ ਕਾਫੀ ਜ਼ਿਆਦਾ. ਕੁਛ ਡੈਫੀਨੇਟਲੀ ਕਲਚਰ ਉੱਥੋਂ ਦਾ ਅਡਾਪਟ ਕਰ ਲੈਂਦਾ ਹੈ, ਜੈਨੇਟਿਕਲੀ ਵੀ ਕੁਛ ਤਾਂ ਫਰਕ ਪੈਂਦਾ ਹੈ, ਲੈਂਗੁਏਜ ਫਰਕ ਪੈ ਜਾਂਦਾ ਹੈ, ਤੁਹਾਡੇ ਲਾਈਫ ਸਟਾਈਲ 'ਚ ਫਰਕ ਪੈ ਜਾਂਦਾ, ਤੁਹਾਡੇ ਰਹਿਣ ਸਹਿਣ 'ਚ ਫਰਕ ਪੈ ਜਾਂਦਾ. ਤੁਹਾਡੇ ਬੱਚੇ ਕਿੰਨਾ ਕਨੈਕਟ ਕਰਦੇ ਪੰਜਾਬ ਨਾਲ, ਜਾਂ ਤੁਸੀਂ ਉਹਨਾਂ ਨੂੰ ਕਿੰਨਾ ਕੁ ਪਰਸਿਊ ਕੀਤਾ ਇਹਦੇ ਵੱਲ? Both try ਕੀਤੀ, but honestly, to be very honest, disconnection youth ਦੇ ਨਾਲ, ਹੈ ਨਾ, including my own children. ਉਹਨਾਂ ਨੂੰ ਪਤਾ ਨਹੀਂ ਸੀ ਕਿੰਨਾ struggle ਸੀ, ਕਿੰਨਾ ਸਾਡਾ heritage rich ਆ, ਹੈ ਨਾ. So that was the reason why ਮੈਂ book ਲਿਖੀ ਸੀ. ਮੈਂ ਲੱਭਦੀ ਸੀ ਲਾਇਬ੍ਰੇਰੀ ਵਿੱਚ, ਇਹਨਾਂ ਦੇ ਸਕੂਲ ਲਾਇਬ੍ਰੇਰੀ ਹੈਗੀ ਆ, ਬੁੱਕ ਹੈ ਨਹੀਂ ਸੀ, ਹੈ ਨਾ. So ਮੈਂ ਕਿਹਾ ਫਿਰ ਮੈਂ ਲਿਖੂੰਗੀ, I need to leave this behind. ਫਿਰ ਮੈਂ ਲਿਖਿਆ, ਸ਼ਾਇਦ ਹਾਲੇ young ਹੈ, 21, 18, maybe ਉਹ fully understand ਨਹੀਂ ਕਰਦੇ ਜਿਹੜੇ ਮੈਂ ਕੰਮ ਕੀਤਾ or purpose. Maybe they will in the future when ਉਹਨਾਂ ਕੋਲ ਆਪ ਬੱਚੇ ਆ, ਹੈ ਨਾ, that they need to understand their rich legacy of their forefathers and foremothers, ਹੈ ਨਾ. And that's part of it, not just my own ਬੱਚੇ, because ਜੇ ਮੈਂ ਇੱਦਾਂ ਆਪਣੇ ਆਪ ਲਈ ਬੱਚੇ ਕੀਤਾ ਫਿਰ selfish ਆ, ਫਿਰ ਸੇਵਾ ਨਹੀਂ, ਹੈ ਨਾ. ਸੇਵਾ ਬਣ ਜਾਂਦੀ ਜੇ ਤੁਸੀਂ ਇੱਦਾਂ ਦਾ ਕੰਮ ਕਰਦੇ ਹੋਰ ਕਿਸ ਲਈ ਬੱਚੇ ਲਈ, right? So taking these stories, I think ਜਿਹੜੇ ਹੁਣ ਨਿਆਣੇ grow up ਹੁੰਦੇ ਆ ਕੈਨੇਡਾ ਵਿੱਚ, ਉਹਨੂੰ ਕੋਈ ਧਿਆਨ ਨਹੀਂ, nothing, they're just lifetime of privilege. ਹੈ ਨਾ. ਆਲਰੇਡੀ ਤੁਸੀਂ ਇਹ ਵਾਲੀਆਂ ਉੱਥੇ ਵੀ ਸਕਰੀਨ ਕਰ ਰਹੇ ਹੋ, ਇੰਡੀਆ 'ਚ ਤਾਂ ਤੁਸੀਂ ਆ ਕੇ ਚੈਪਟਰ ਸਕਰੀਨ ਕੀਤਾ, ਆਲਰੇਡੀ ਤੁਸੀਂ ਉੱਥੇ ਕਰ ਰਹੇ ਹੋ ਇਹ ਚੀਜ਼ਾਂ ਸਕਰੀਨ. ਜਦੋਂ ਸਕਰੀਨ ਕਰਦੇ ਹੋ ਤਾਂ ਤੁਹਾਡੇ ਉੱਥੋਂ ਦੇ ਜਿਹੜੇ ਪੰਜਾਬੀ ਬੱਚੇ ਨੇ, ਪੰਜਾਬੀ ਜਨਰੇਸ਼ਨਸ ਨੇ, ਜਾਂ ਫਿਰ ਕਿੱਦਾਂ ਦੀ ਕਰਾਊਡ ਆਉਂਦੀ ਹੈ? ਸਿਰਫ ਉੱਥੇ ਪੁਰਾਣੀਆਂ ਜਨਰੇਸ਼ਨਸ ਦੇ ਜਿਹੜੇ ਬਜ਼ੁਰਗ ਨੇ ਉਹੀ ਕਨੈਕਟ ਹੁੰਦੇ ਆ, ਜਾਂ ਸੈਕਿੰਡ ਥਰਡ ਜਨਰੇਸ਼ਨ ਗਈਆਂ ਉਹ ਕਨੈਕਟ ਹੁੰਦੀਆਂ ਨੇ, ਜਾਂ ਬੱਚੇ ਕਿੰਨੇ ਕਿਹਨੂੰ ਕਰਦੇ? ਕਿਉਂਕਿ ਸਾਰਾ ਬਹੁਤ ਜਿਹੜੀ ਪਹਿਲੇ ਗੱਲ ਮੇਰੀ ਹੋਈ ਹੈ ਜਿੱਦਾਂ ਜਸਟਿਸ ਸ਼ਰਮਾ ਨਾ, ਉਹ ਐਕਚੁਅਲੀ ਪ੍ਰਾਈਸਲੈਸ ਹੈ. It's priceless. And I think connection ਕਰਦੇ ਆ ਜਦੋਂ ਸੁਣਦੇ ਆ, listening, they have to listen to the stories, ਹੈ ਨਾ. ਤਾਂ ਫਿਰ inspired ਹੋ ਜਾਂਦੇ ਆ, especially ਕਹਿੰਦੇ ਜਦੋਂ ਅਸੀਂ ਸਕੂਲ ਜਾਂਦੇ ਸਾਨੂੰ ਸਿਖਾਉਂਦੇ ਨਹੀਂ ਆਪਣੇ ਪੰਜਾਬੀ ਹਿਸਟਰੀ, ਹੈ ਨਾ. It's usually white Canada perspective, right? The Canadian explorers, the ਮੈਂ ਵੀ learn ਕੀਤਾ through this process. ਸਾਡੇ country ਵਿੱਚ race riots ਹੋਏ ਸੀਗੇ. There was an Asiatic exclusion league. ਉਹਨਾਂ ਦਾ goal ਸੀ Canada 'ਚ
ਚਿੱਟੇ ਪੀਪਲ ਵਾਈਟ ਪੀਪਲ ਰੱਖਣੇ ਆ, ਅਸੀਂ ਨਹੀਂ ਮੰਗਦੇ ਜਾਪਾਨੀਜ਼ ਪੰਜਾਬੀ, ਅਸੀਂ ਨਹੀਂ ਮੰਗਦੇ ਚਾਈਨੀਜ਼। ਹਾਂਜੀ ਬਹੁਤ। ਸੋ ਉੱਥੇ ਉਸ ਟਾਈਮ ਵਿੱਚ ਨਾ ਸਾਡੇ ਸਿੱਖ ਸੈਟਲਰਸ ਨੂੰ ਚੇਸ ਆਊਟ ਕੀਤੇ ਸੀ ਫਰਮ ਦ ਕੰਟਰੀ, ਫਰਮ ਬੈਲਿੰਗਹੈਮ, ਵੈਂਕੂਵਰ ਵੀ ਰਾਈਟਸ। ਮੈਂ ਪੜ੍ਹ ਕੇ that's right ਹੈ ਨਾ, ਥਰੂ ਦਿਸ ਏਸ਼ੀਆਟਿਕ ਐਕਸਕਲੂਜਨ ਲੀਗ। ਮੈਂ ਸੋਚਿਆ ਮੈਂ ਕਾਹ ਤਾਂ ਨਹੀਂ ਸੀ ਇਹ ਲਰਨ ਕੀਤਾ ਸਕੂਲ ਦੇ ਵਿੱਚ, ਜੇ ਮੈਂ ਨਹੀਂ ਲਰਨ ਕੀਤਾ ਮੇਰੇ ਬੱਚੇ ਵੀ ਨਹੀਂ ਲਰਨ ਕਰਦੇ, ਬਿਕਾਜ਼ we cannot learn from the mistakes of our past. We cannot learn anything if we do not know what happened, and awareness. So, learning all of this, sharing it. I go speak to schools in BC, and I bring these stories. And now my book is part of curriculum. Students learn karde hain thanks to teachers like Gurpreet Kaur Bains. They are teaching it. They're bringing it to the students, and I go speak every year, and they listen. Billa maybe not so much by the end of it. Mrs. Dosanjh, can we follow your LinkedIn? Where can we find your book? And especially boys, because I'm a mother of boys. I feel like girls know. I work with a lot of girls in my day job, but our boys, even in Canada, they're struggling. They're many of them are targeted. Yeah, very in youth gangs. So they need to understand that they have a responsibility to do better because of our heritage and what our ancestors did for us to be here. Sachi, both. It's a beautiful thing. Thank you so much. Thank you so much. Sachi. ਸਾਡੇ ਨਾਲ ਸੀਗੇ ਕਿਰਨ ਦੋਸਾਂਝ ਸੀਗੇ ਸਾਡੇ ਨਾਲ। ਉਹਨਾਂ ਨੇ ਹਿਡਨ ਸਟੋਰੀਜ਼ ਦ ਸਿੱਖ ਮਾਈਗ੍ਰੇਸ਼ਨ ਪਾਥ ਟੂ ਕੈਨੇਡਾ ਆ ਇੱਕ ਬੁੱਕ ਲਿਖੀ ਹੈ, ਤੇ ਨਾਲੇ ਇਸੇ ਤੇ ਫਿਲਮ ਬਣਾ ਛੱਡੀ ਹੈ ਅੱਧੇ ਘੰਟੇ ਦੀ। ਟੈਗੋਰ ਥੀਏਟਰ ਦੇ ਵਿੱਚ ਜਿਹੜਾ ਫੈਸਟੀਵਲ ਹੋ ਰਿਹਾ ਹੈ ਉਹਦੇ ਵਿੱਚ ਇਹ ਦਿਖਾਈ ਜਾਏਗੀ। ਮਾਈਗ੍ਰੇਸ਼ਨ ਦੀ ਗੱਲ ਹੈਗੀ ਹੈ, ਪਿਛਲੀਆਂ ਜਨਰੇਸ਼ਨਸ ਦੀ ਗੱਲ ਹੈਗੀ ਹੈ, ਕਨੈਕਟ ਕੀਤਾ ਹੈ ਰੂਟਸ ਦੇ ਨਾਲ, ਹੁਣ ਦੇ ਪੰਜਾਬ ਦੇ ਨਾਲ, ਉਦੋਂ ਦੇ ਸਟਰਗਲ ਦੇ ਨਾਲ। ਬੜੀ ਇੰਟਰਸਟਿੰਗ ਹੈਗੀ ਹੈ। ਕਹਿੰਦੇ ਹੁੰਦੇ ਨਾ, ਇੱਕ ਪੰਜਾਬੀ 'ਚ ਕਹਾਵਤ ਹੈਗੀ ਹੈ ਕਿ ਜੇ ਇੱਕ ਜਗ੍ਹਾ ਤੋਂ ਪੁੱਟ ਕੇ ਕੋਈ ਪੌਦਾ ਦੂਜੀ ਜਗ੍ਹਾ 'ਤੇ ਲਾਇਆ ਜਾਵੇ, ਜ਼ਰੂਰੀ ਨਹੀਂ ਕਿ ਉਹ ਦਰਖਤ ਵਧੀਆ ਬਣ ਜਾਵੇਗਾ। ਹੋ ਸਕਦਾ ਉਹ ਮੁਰਝਾ ਜਾਵੇ, ਹੋ ਸਕਦਾ ਉਹ ਰਸਤੇ 'ਚ ਰਹਿ ਜਾਵੇ, ਹੋ ਸਕਦਾ ਉਹ ਮਰ ਜਾਵੇ, ਪਰ ਜੇ ਉਹਨੂੰ ਦੂਜੀ ਜਗ੍ਹਾ ਦੂਜੀ ਮਿੱਟੀ 'ਚ ਲੈ ਕੇ ਜਾਇਆ ਜਾਂਦਾ ਹੈ ਔਰ ਉਹਨੂੰ ਉੱਥੇ ਸਿੰਚਿਆ ਵੀ ਚੰਗੀ ਤਰ੍ਹਾਂ ਜਾਂਦਾ ਹੈ, ਮਾਲੀ ਵੀ ਚੰਗਾ ਮਿਲ ਜਾਂਦਾ ਹੈ, ਬਾਵਜੂਦ ਉਸ ਦੇ ਜਿਹੜੀਆਂ ਉਹਦੀਆਂ ਰੂਟਸ ਨੇ ਉਹ ਕਿਤੇ ਨਾ ਕਿਤੇ ਤਾਂ ਵੀਕ ਰਹਿ ਜਾਂਦੀਆਂ। ਕਿਉਂ? ਤਾਂਗ ਪਿੱਛੇ ਉਸ ਮਿੱਟੀ ਦੀ ਲੱਗੀ ਹੋਈ ਹੁੰਦੀ ਹੈ। ਇਸੇ ਤਰੀਕੇ ਦੇ ਨਾਲ ਜਿਹੜੇ ਬਾਹਰ ਲੋਕ ਗਏ ਨੇ, ਅਬਰੋਡ ਗਏ ਨੇ, ਪੰਜਾਬ ਤੋਂ ਖਾਸ ਕਰਕੇ ਪੰਜਾਬੀ, ਬੜੀਆਂ ਵੱਡੀਆਂ ਪੁਲਾਂਘਾਂ ਉਹਨਾਂ ਨੇ ਜ਼ਰੂਰ ਪੁੱਟੀਆਂ ਨੇ, ਪਰ ਬਾਵਜੂਦ ਉਸ ਦੇ ਉਹਨਾਂ ਦੀ ਤਾਂਗ ਅੱਜ ਵੀ ਪਿੱਛੇ ਹੈ। ਉਸੇ ਦਾ ਨਤੀਜਾ ਅੱਜ ਫੇਰ ਕੈਨੇਡਾ ਤੋਂ ਕਿਰਨ ਦੋਸਾਂਝ ਇੱਕ ਵਾਰੀ ਫੇਰ ਤੋਂ ਐਜ਼ ਅ ਕੋ ਪ੍ਰੋਡਿਊਸਰ, ਐਸ ਬੁੱਕ ਦੇ ਰਾਈਟਰ ਫਿਲਮ ਲੈ ਕੇ ਆਏ ਨੇ। ਜ਼ਰੂਰ ਦੇਖੋ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 ਚੈਨਲ ਪੰਜਾਬੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ। ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ। ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ। ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ। ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ। ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ। ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ। ਖੋਲਾਂਗੇ ਅੰਦਰੂਨੀ ਰਾਜ। ਬਣਾਂਗੇ ਬੁਲੰਦ ਆਵਾਜ਼। ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ। ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ। ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 ਚੈਨਲ ਪੰਜਾਬੀ ਦੀ ਕਚਹਿਰੀ 'ਚ ਹੋਵੇਗੀ सिर्फ लोकां दी गल। धर्म, धरोहर, सेहत और संस्कृति की होगी बात। अब D5 चैनल हिंदी भी होगा सर। D5 चैनल पंजाबी, अपनी धरती, अपने लोक। सत श्री अकाल जी, मैं हाँ कुलराज रंधावा ते तुसी वेख रहे हो D5 चैनल पंजाबी, जिहड़ा लॉन्च हो चुका है हुण कैनेडा विच। D5 चैनल पंजाबी हुणे सबसक्राइब करो, बैल आइकन ते क्लिक करो।